ਸੋ ਗਾਇਸ ਆਪਾਂ ਆ ਗਏ ਆ ਨਵਾਂ ਮਿੰਨੀ ਬਲੌਗ ਲੈ ਕੇ ਪੰਜਾਬੀ ਵਿੱਚ। ਤੋੜਦੇ ਆ ਯਾਰ, ਆਹ ਦੇਖੋ ਥੱਲੇ ਦੇਖੋ ਕਿੰਨੀਆਂ ਡਿੱਗੀਆਂ ਪਈਆਂ। ਕਾਫੀ ਨਾਸ਼ਪਤੀਆਂ ਤੋਤਿਆਂ ਨੇ ਜ਼ਿਆਦਾ ਨਾ, ਜਿਹੜੇ ਪੰਛੀ ਉਹਨਾਂ ਨੇ ਜ਼ਿਆਦਾ ਖਰਾਬ ਕਰ ਦਿੱਤੀਆਂ ਯਾਰ। ਉਹ ਤੋੜ ਲਓ ਯਾਰ ਫਿਰ, ਵਧੀਆ ਵਧੀਆ ਜੀ, ਕਾਫੀ ਵਧੀਆ ਵਧੀਆ ਮੋਟੀਆਂ ਮੋਟੀਆਂ ਹੈਗੀਆਂ ਯਾਰ। ਹਾਂ ਤੋੜੋ ਤੋੜੋ। ਅੱਜ ਦਾ ਸਾਡਾ ਮਿੰਨੀ ਬਲੌਗ ਨਾਸ਼ਪਤੀ। तो गाइस जे ब्लॉग बढ़िया लगे तो लाइक कमेंट एंड सब्सक्राइब जरूर कर दियो। थैंक यू।